ਡਾਕਟਰ ਸਾਹਿਬ ਕੀ ਹਾਲ ਹੈ ਜੀ ਤੁਹਾਡਾ? बस वधिया डॉक्टर साहब। ਕਿੰਨੀ ਦਿਨ ਹੋ ਗਈ ਤੁਹਾਡੇ ਆਪਰੇਸ਼ਨ ਨੂੰ? मेरे 2 साल हो चले तकरीबन। ਤੇ ਕਿੰਨਾ ਭਾਰ ਸੀ ਤੁਹਾਡਾ ਪਹਿਲਾਂ 187 ਤੇ ਹੁਣ ਕਿੰਨਾ? 94 ਹੁਣ ਅੱਧਾ ਕੁ ਰਹਿ ਗਏ ਤੁਸੀਂ। अद्धे आ गए। ਕਿਦਾਂ ਠੀਕ ਫੀਲ ਕਰਦੇ ਸੀ ਕਿ ਤੰਗੀ ਆ ਰਹੀ ਤੁਹਾਨੂੰ ਲਾਈਫ ਦੇ ਵਿੱਚ? नहीं मैं तो बहुत वधिया फील करदा। ਕਿਹੜੀਆਂ ਪ੍ਰੋਬਲਮ ਤੁਹਾਨੂੰ ਛੁੱਟ ਗਈਆਂ ਹੁਣ ਜਿਹੜੀਆਂ ਪਹਿਲੇ ਸੀਗੇ ਤੁਹਾਨੂੰ ਓਵਰਵੇਟ ਕਰਕੇ? प्रॉब्लम्स मैंने कोई नहीं सी, सिर्फ ये ही मेरा वेट बहुत ज़्यादा सी क्योंकि उम्र घट सी ਉਹਦੇ ਕਰਕੇ लेकिन मैंने प्रॉब्लम्स नहीं सी हैगी। ਤੇ ਮੇਰੇ ਜਿਹੜੇ ਡਾਕਟਰ ਸੱਜਣ ਮਿੱਤਰ ਦੋਸਤ ਉਹ ਕਹਿੰਦੇ ਆਉਣ ਵਾਲਾ ਸਮਾਂ ਤੇਰੇ ਲਈ ਭਿਆਨਕ ਹੋਣਾ ਹੈ। ਹੁਣ ਤੁਹਾਨੂੰ ਡਾਈਟ ਲੈਣ 'ਚ ਕੋਈ ਰੋਟੀ ਖਾਣ 'ਚ ਕੋਈ ਤੰਗੀ ਤਾਂ ਨਹੀਂ ਕਿਸੇ ਤਰ੍ਹਾਂ ਦੀ? ਨਹੀਂ ਮੈਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ। ਤੇ ਜੇ ਤੁਹਾਡੇ ਤੋਂ ਕੋਈ ਸਲਾਹ ਲੈਣਾ ਚਾਹਵੇ ਤੁਸੀਂ ਆਪਣਾ ਨੰਬਰ ਦੱਸ ਸਕਦੇ ਹੋ? ਬਿਲਕੁਲ ਦੱਸ ਦਿੰਦੇ ਜੀ 7508163083। ਥੈਂਕ ਯੂ। ਵੈਲਕਮ। ਹਾਂਜੀ ਡਾਕਟਰ ਸਾਹਿਬ, ਤੁਸੀਂ ਆਪਰੇਸ਼ਨ ਤੋਂ ਪਹਿਲੇ ਦੱਸੇ ਸੀ ਤੁਸੀਂ ਸਾਰਾ ਦਿਨ ਸੁੱਤੇ ਰਹਿੰਦੇ ਸੀ। ਮੈਂ 24 ਘੰਟੇ ਹੁੰਦੇ ਆ ਦਿਨ ਰਾਤ 'ਚ। ਮੈਂ 21-22 ਘੰਟੇ ਸੁੱਤਾ ਤੇ 2 ਘੰਟੇ ਉੱਠਿਆ ਆਪਰੇਸ਼ਨ ਤੋਂ ਪਹਿਲਾਂ। ਆਪਰੇਸ਼ਨ ਤੋਂ ਪਹਿਲਾਂ। ਤੇ ਹੁਣ ਤੁਹਾਡਾ ਕੀ ਰੂਟੀਨ ਹੈ? ਦੇਖੋ ਜੀ ਸਵੇਰੇ ਮੈਂ ਰਾਤੀ 10-10:30 ਵਜੇ ਸੌਂ ਜਾਂਦਾ। ਸਵੇਰੇ 5-5:30 ਵਜੇ ਉੱਠ ਕੇ ਪਹਿਲਾਂ ਯੋਗਾ ਕਰਕੇ ਅੱਧਾ ਘੰਟਾ, ਫਿਰ ਅੱਧਾ ਘੰਟਾ ਸੈਰ ਕਰਕੇ ਫਿਰ ਦਿਨ ਦਾ ਸ਼ਡਿਊਲ ਸ਼ੁਰੂ ਹੋ ਜਾਂਦਾ। ਤਾਂ ਖਾਣਾ ਪੀਣਾ ਕੀ ਸਾਰੇ ਦਿਨ ਦੇ ਵਿੱਚ? ਲੋਕਾਂ ਨੂੰ ਡਰ ਹੁੰਦਾ ਵੀ ਸ਼ਾਇਦ ਆਪਰੇਸ਼ਨ ਤੋਂ ਬਾਅਦ ਖਾਧਾ ਨਹੀਂ ਜਾਣਾ। ਤੁਸੀਂ ਆਪਣਾ ਦੱਸੋ ਤੁਹਾਡਾ ਮੀਲ ਪਲਾਨ ਕੀ ਹੈ ਸਾਰੇ ਦਿਨ 24 ਘੰਟੇ 'ਚ ਕੀ ਖਾਂਦੇ ਆ, ਕਿਵੇਂ ਖਾਂਦੇ ਹੋ? ਜਦੋਂ ਮੈਂ ਸੈਰ ਕਰਕੇ ਸਵੇਰੇ ਵਾਪਸ ਆ ਜਾਂਦਾ 1 ਗਲਾਸ ਕੋਸਾ ਪਾਣੀ ਲੈ ਕੇ, ਫਿਰ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਅੱਧਾ ਕਿਲੋ ਗਾਂ ਦਾ ਦੁੱਧ ਤੇ ਡਰਾਈ ਫਰੂਟ, ਬਦਾਮ ਦੀ ਗਿਰੀ, ਅਖਰੋਟ, ਅੰਜੀਰ, ਔਲਾ ਤੇ ਸੌਗੀ। ਫਿਰ 10 ਵਜੇ ਮੈਂ 1 ਫੁਲਕਾ, 1 ਕਟੋਰੀ ਦਹੀਂ ਤੇ 1 ਕਟੋਰੀ ਸਬਜ਼ੀ, ਤੇ ਫਿਰ ਮੈਂ ਮੈਡੀਸਨ ਲੈ ਲੈਣੀ ਜਿਹੜੀ। ਉਸ ਤੋਂ ਬਾਅਦ ਮੈਂ 12 ਵਜੇ ਸੀਜ਼ਨਲ ਫਰੂਟ, ਫਿਰ 2:30 ਵਜੇ ਨਾ 3 ਵਜੇ 1 ਫੁਲਕਾ, ਸੈਲਡ ਤੇ ਸਬਜ਼ੀ। ਫਿਰ ਉਸ ਤੋਂ ਬਾਅਦ 4 ਵਜੇ ਮੈਂ ਸੋਇਆ ਮਿਲਕ ਜਾਂ ਟੋਫੂ, 6 ਵਜੇ ਸਨਫਲਾਵਰ ਸੀਡ, ਪੰਪਕਿਨ ਸੀਡ ਰੋਸਟਡ ਨਾ ਫੁੱਲ ਮਖਾਣੇ ਤੇ ਅਲਸੀ ਰੋਸਟਡ ਹੋਈ 1 ਚਮਚ, ਤੇ 8 ਵਜੇ 1 ਫੁਲਕਾ ਤੇ ਸੈਲਡ ਤੇ ਸਬਜ਼ੀ। ਉਸ ਤੋਂ ਬਾਅਦ ਨਹੀਂ ਮੈਂ ਕੁਝ ਖਾਣਾ। ਤੇ 10-10:30 ਸੌਂ ਜਾਂਦੇ ਨੇ? ਪੂਰੇ 10-10:30 ਵਜੇ ਸੌਂ ਜਾਣਾ। 8 ਵਜੇ ਤੋਂ ਬਾਅਦ ਕੋਈ ਚੀਜ਼ ਨਹੀਂ ਖਾਣੀ ਮੈਂ। ਬਸ ਅਸੀਂ ਵੀ ਇਹੀ ਐਡਵਾਈਸ ਕਰਦੇ ਹਾਂ ਵੀ ਜਿਹੜਾ ਡਿਨਰ ਹੈ ਉਹ ਆਪਣੇ ਜਲਦੀ ਕਰ ਲਓ ਤੇ ਪੂਰੀ ਨੀਂਦ ਪੂਰੀ ਕਰੋ। ਜਿਵੇਂ ਇਹਨਾਂ ਨੇ ਦੱਸਿਆ ਵੀ ਕਾਫੀ ਹੈਲਦੀ ਡਾਈਟ ਮੇਨਟੇਨ ਕਰ ਰਹੇ ਹੈ, ਇਹਦਾ ਫਾਇਦਾ ਇਹਨਾਂ ਨੂੰ ਇਹ ਹੋਊਗਾ ਵੀ ਲਾਈਫ ਲੌਂਗ ਜਿਹੜਾ ਵੇਟ ਘਟਿਆ ਉਹ ਮੇਨਟੇਨ ਰਹੇਗਾ। ਸੋ ਆਲਮੋਸਟ ਹਾਫ ਹੋ ਗਿਆ ਜੋ ਆਪਣਾ ਵੇਟ ਸੀ ਇਹਨਾਂ ਦਾ 190 187 ਤੋਂ ਹੁਣ 90 ਤੇ 94। ਸੋ ਇਹਨਾਂ ਵੇਟ ਘਟਾ ਲਈ ਜਿਹੜਾ ਮੇਨਟੇਨੈਂਸ ਹੈ ਉਹ ਬਹੁਤ ਚੰਗੀ ਹੈਲਦੀ ਡਾਈਟ ਲੈਣੀ ਚਾਹੀਦੀ ਹੈ। ਜਿਵੇਂ ਕਿ ਇਹਨਾਂ ਨੇ ਦੱਸਿਆ ਥੋੜਾ ਖਾਓ, ਥੋੜੀ ਦੇਰ ਬਾਅਦ ਖਾਓ, ਤੇ ਜਿਹੜਾ ਰਾਤ ਦਾ ਡਿਨਰ ਹੈ ਉਹ ਬਹੁਤ ਹੀ ਲੇਟ ਨਾ ਕਰੋ। ਸਪੈਸ਼ਲੀ ਜੇ ਡਿਨਰ ਹੈ ਉਹ ਹੈਵੀ ਨਹੀਂ ਹੋਣਾ ਚਾਹੀਦਾ। ਡਿਨਰ ਜੇ ਕਰਦੇ ਤਾਂ ਬੜਾ ਲਾਈਟ ਡਿਨਰ ਹੋਣਾ ਚਾਹੀਦਾ। ਥੈਂਕ ਯੂ। ਵੈਲਕਮ।